बच्चों अज दे इस बीए थर्ड सेमेस्टर दे लेक्चर दे विच तुहाडा स्वागत है। कल असी एक नवा क्वेश्चन शुरू किया सीगा, भारत दे संविधान दी प्रस्तावना, इस दी विशेषताएं, इस दी आलोचना अते इस दे उद्देश। सो ये क्वेश्चन जिहड़ा हैगा अज आपां इस नूं उहदे अंजाम तक पहुंचावांगे, क्योंकि कल थोड़ा जिहा असी किया सी पोर्शन क्वेश्चन दा, ते अज बाकी पोर्शन जिहड़ा करांगे। मैं तुहाडे नाल इक जड़ी हैगी है पीपीटी शेयर करन लगा हैगा इत्थे, ते जड़ी कल भी कीती सीगी। ते ठीक है, मैं कल तुहानू दस्या सीगा बेसिकली कि कि फैक्टर्स रिस्पोंसिबल सीगे जिहदे करके संविधान सभा बनी, अते बाद दे विच संविधान सभा ने जिहड़ा सीगा संविधान तैयार कीता। फिर मैं तुहानू उस तों बाद दस्या सीगा कि साडे जिहड़े संविधान दे पिता ने वो बी आर अंबेडकर ने। सो बी आर अंबेडकर ने जिहड़ा सीगा साडे देश दा संविधान बनाया सीगा, पर एक ड्राफ्टिंग कमेटी बनी सीगी कॉन्स्टिट्यूएंट असेंबली दे विच 29 अगस्त 1947 नूं। ठीक है, ये ड्राफ्टिंग कमेटी ने डॉक्टर बी आर अंबेडकर नूं अपना जिहड़ा सीगा मुखिया या प्रेजिडेंट चुनिया सीगा। ते कॉन्स्टिट्यूशन जिहड़ा सीगा इस ड्राफ्टिंग कमेटी ने जिहड़ा सीगा पहला मसौदा, ड्राफ्टिंग कमेटी दा मतलब है मसौदा कमेटी, पर मसौदा कमेटी ने जिहड़ा सीगा पहला जिहड़ा साडा ड्राफ्ट सीगा कॉन्स्टिट्यूशन दा तैयार कीता सीगा। कदों सर्कुलेट कीता गया सीगा, ये तुहानूं 2 नंबर दे क्वेश्चन दे विच क्वेश्चन जिहड़ा हैगा आ सकदा है। 21 फरवरी 1948 दिस फॉर्म द बेसिस ऑफ डिस्कशन इन एंड आउटसाइड द कॉन्स्टिट्यूएंट असेंबली। दी ड्राफ्टिंग कमेटी हैड 7 मेंबर्स अपार्ट फ्रॉम चेयरमैन विच हैड। किहड़े किहड़े मेंबर सीगे ड्राफ्टिंग कमेटी दे विच, मैं कल भी दस्सिया सी, मैं दोबारा रिपीट करन लगा हां अज। अलादे कृष्ण स्वामी अय्यर, डीपी खेतान, एन माधव राव, के एम मुंशी, एन गोपाला स्वामी अयंगर, टी टी कृष्णाचारी, सैयद मोहम्मद सजाउदौला, ये सारे मेंबर सीगे जिन्हां ने ड्राफ्टिंग कमेटी दा जिहड़ा सीगा गठन कीता सी। उस तो बाद अगे गल करिए कि जिहड़े डॉक्टर बी आर अंबेडकर सीगे वो 14 अप्रैल 1891 अते 6 दिसंबर 1956 तक ये जिहड़े सीगे साडे नाल रहे, जां इन्हां दा जिहड़ा समय काल सीगा 1891 च इन्हां दा जन्म हुंदा है 6 दिसंबर नूं, और 1956 दे विच जिहड़ा हैगा। और इन्हां नूं जिहड़ा है प्यार नाल बाबा साहब कहा जांदा सीगा। वो एक ये लीगल एक्सपर्ट सीगे, एक वकील सीगे, एक पॉलिटिशियन सीगे, एक फिलासफर सीगे, एक हिस्टोरियन सीगे। सो बराक ओबामा जिहड़े कि अमेरिका दे राष्ट्रपति भी रहे ने, उन्हां ने बी आर अंबेडकर नूं जिहड़ा है मॉडर्न इंडिया दा जिहड़ा है वो जिहड़ा है मॉडर्न इंडियन कॉन्स्टिट्यूशन दा जिहड़ा है फादर किया, फाउंडिंग फादर किया उन्हां ने। ठीक है जी, हुण मैं फिर तुहानूं दस्सिया सीगा कि जिहड़ा है प्रीएम्बल की हुंदा है। प्रस्तावना एक तरह की संविधान की भूमिका होंगी है, या संविधान बारे सानू जिहड़े संविधान के उद्देश्य होंगे है, या होर जिहड़ियां चीज़ां होंदियां वो सानू प्रस्तावना तो पता लगते हैं। साढ़े जिहड़े संविधान निर्माता है और निर्माता सीगे वो संविधान बारे की सोचते सीगे, उन्हां दे संविधान बारे की राय सीगी। ठीक है जी, वो उन्होंने केड़ियां केड़ियां चीज़ां या उन्होंने सपने केड़े केड़े सीगे, इन्हां दे उत्ते केड़ी चीज झाती मारदी है, या साडे संविधान दे विच केड़ियां केड़ियां चीज़ां शामिल कीतियां गईयां, उहदी झलक सानूं जिहड़ा है प्रीएम्बल तों मिलदी है। ठीक है जी, हुण की मिलता है, आइडियोलॉजी मिलती है, बेसिक लॉ मिलता है, उहदे विच ऑर्गेनाइजेशनल फ्रेमवर्क मिलता है, लेवल्स ऑफ गवर्नमेंट मिलते हैं उहदे विच, फिर अमेंडमेंट प्रोविजनस जिहड़ियां है वो मिलती है। हुण असीं अज जिहड़ा टॉपिक डिस्कस करना वो हैगा ऑब्जेक्टिव्स ऑफ प्रीएम्बल। द ऑब्जेक्टिव्स ऑफ प्रीएम्बल विच ले डाउन प्रीएम्बल आर डिस्क्रिप्शन, इंडिया एज ए सॉवरन सोशलिस्ट सैकुलर डेमोक्रेटिक रिपब्लिक। मैं तुहानू कल भी दस्या सीगा कि असीं सारे भारत दे लोग भारत नूं एक प्रभुसत्ता संपन्न समाजवादी धर्म निरपेक्ष लोकतंत्रीय गणतंत्र घोषित करते हाँ। सो इहदे विच जिहड़ा समाजवादी शब्द है
ਅਤੇ ਜਿਹੜਾ ਸੈਕੂਲਰ ਸ਼ਬਦ ਹੈ ਠੀਕ ਹੈ ਉਹ 42ਵੇਂ ਸੰਵਿਧਾਨਿਕ ਸੰਸ਼ੋਧਨ ਰਾਹੀਂ ਇਸ ਨੂੰ ਜਿਹੜਾ ਹੈ ਸੰਵਿਧਾਨ ਦੇ ਵਿੱਚ ਜਿਹੜੀ ਹੈ ਉਹ ਜਗ੍ਹਾ ਦਿੱਤੀ ਗਈ ਸੀ। ਪਹਿਲੇ ਮੂਲ ਜਿਹੜੀ ਪ੍ਰਸਤਾਵਨਾ ਸੀਗੀ ਉਹਦੇ ਵਿੱਚ ਨਹੀਂ ਸੀਗਾ। ਮੈਂ ਕੱਲ ਤੁਹਾਨੂੰ ਦੱਸਿਆ ਸੀਗਾ ਕਿ 1976 ਦੇ ਵਿੱਚ ਇੰਦਰਾ ਗਾਂਧੀ ਦੀ ਸਰਕਾਰ ਸੀ ਭਾਰਤ ਵਿੱਚ, ਉਸਲੇ ਅੰਦਰੂਨੀ ਆਪਾਤਕਾਲ ਲੱਗਿਆ ਹੋਇਆ ਸੀ। ਉਸ ਦੌਰਾਨ ਜਿਹੜੀ ਹੈ ਇਹ ਸੰਵਿਧਾਨਿਕ ਸੰਸ਼ੋਧਨ ਆਇਆ ਸੀ ਜਿਹਦੇ ਨਾਲ ਇੰਦਰਾ ਗਾਂਧੀ ਦੀ ਸਰਕਾਰ ਨੇ ਸੰਵਿਧਾਨ ਦੇ ਵਿੱਚ ਜਾਂ ਸੰਵਿਧਾਨਿਕ ਢਾਂਚੇ ਨੂੰ ਜਿਹੜਾ ਹੈਗਾ ਬਦਲਣ ਦੀ ਕੋਸ਼ਿਸ਼ ਕੀਤੀ ਸੀ। ਔਰ ਉਹਦੇ ਨਾਲ ਇੰਦਰਾ ਗਾਂਧੀ ਦੀ ਸਰਕਾਰ ਨੇ ਕੁਝ ਚੰਗੀਆਂ ਚੀਜ਼ਾਂ ਨੂੰ ਜਿਹੜਾ ਸੀਗਾ ਉਹ ਸੰਵਿਧਾਨ ਦੇ ਵਿੱਚ ਜਿਹੜਾ ਸੀਗਾ ਸ਼ਾਮਿਲ ਕੀਤਾ ਸੀ, ਜਿਹੜਾ ਕਿ ਉਸ ਸਮੇਂ ਦੀ ਜਿਹੜੀ ਹੈ ਨੈਸੈਸਿਟੀ ਸੀ ਜਾਂ ਨੀਡ ਆਫ ਆਰ ਸੀ। ਇਹਦੇ ਵਿੱਚ ਪ੍ਰੋਵੀਜ਼ਨ ਟੂ ਆਲ ਦੀ ਸਿਟੀਜ਼ਨਸ ਆਫ ਇੰਡੀਆ, ਜਸਟਿਸ ਸੋਸ਼ਲ ਇਕਨੋਮਿਕ ਐਂਡ ਪੋਲੀਟੀਕਲ, ਮਤਲਬ ਸਾਰੇ ਲੋਕਾਂ ਨੂੰ ਜਿਹੜਾ ਹੈ ਨਿਆਏ ਮਿਲਣਾ ਚਾਹੀਦਾ ਹੈ ਜਾਂ ਨਿਆਏ ਦੀ ਪ੍ਰਾਪਤੀ ਹੋਣੀ ਚਾਹੀਦੀ ਹੈ। ਕਿਸ ਤਰ੍ਹਾਂ ਸਮਾਜਿਕ ਨਿਆਏ ਹੋਣਾ ਚਾਹੀਦਾ ਹੈ, ਆਰਥਿਕ ਨਿਆਏ ਹੋਣਾ ਚਾਹੀਦਾ ਹੈ ਅਤੇ ਪੋਲੀਟੀਕਲ ਨਿਆਏ ਹੋਣਾ ਚਾਹੀਦਾ ਹੈ। ਫਿਰ ਲਿਬਰਟੀ ਆਫ ਥਾਟ, ਐਕਸਪ੍ਰੈਸ਼ਨ, ਬਿਲੀਫ, ਫੇਥ ਐਂਡ ਵਰਸ਼ਿਪ। ਫਿਰ ਇਕਵੈਲਿਟੀ ਆਫ ਸਟੇਟਸ ਐਂਡ ਅਪਰਚੁਨਿਟੀ, ਫਰਟਰਨਿਟੀ, ਅਸ਼ੋਰਿੰਗ ਦੀ ਡਿਗਨਿਟੀ ਆਫ ਇੰਡੀਵਿਜੁਅਲ ਐਂਡ ਯੂਨਿਟੀ ਐਂਡ ਇੰਟੈਗਰਿਟੀ ਆਫ ਦੀ ਨੇਸ਼ਨ। ਸੋ ਇਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਹੋਣੀਆਂ ਚਾਹੀਦੀਆਂ। ਸੋ ਇਹ ਸਾਡੇ ਜਿਹੜਾ ਸੰਵਿਧਾਨ ਦੀ ਪ੍ਰਸਤਾਵਨਾ ਉਹਦੇ ਕੁਝ ਪ੍ਰਮੁੱਖ ਜਿਹੜੇ ਹੈ ਉਦੇਸ਼ ਜਿਹੜੇ ਹੈ ਉਹ ਹੈਗੇ। ਅੱਛਾ, ਉਸ ਤੋਂ ਬਾਅਦ ਅਗਰ ਅਸੀਂ ਅਗਲੀ ਸਲਾਈਡ ਤੇ ਆਪਾਂ ਮੂਵ ਕਰੀਏ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਦ ਪ੍ਰੈਮਬਲ ਸਰਵਸ ਟੂ ਪਰਪਸ, ਉਦੇਸ਼ ਕੀ ਹੈ ਮੈਂ ਤੁਹਾਨੂੰ ਕੱਲ ਵੀ ਦੱਸਿਆ ਕਿ ਸੰਵਿਧਾਨ ਦਾ ਸਰੋਤ ਕੀ ਹੈ। ਭਾਰਤ ਦੇ ਸੰਵਿਧਾਨ ਦਾ ਸਰੋਤ ਲੋਕ ਨੇ ਔਰ ਸੰਵਿਧਾਨਿਕ ਸ਼ਕਤੀ ਲੋਕਾਂ ਦੇ ਹੱਥ ਵਿੱਚ ਹੈ। ਮਤਲਬ ਕਿਸ ਤਰ੍ਹਾਂ ਲੋਕ ਆਪਣੇ ਪ੍ਰਤੀਨਿਧੀ ਚੁਣਦੇ ਨੇ, ਲੋਕ ਜਿਹੜੇ ਹੈ ਆਪਣੇ ਪ੍ਰਤੀਨਿਧੀਆਂ ਤੋਂ ਜਿਹੜਾ ਹੈਗਾ ਹੈ ਪ੍ਰਤੀਨਿਧੀ ਚੁਣਦੇ ਆ ਤੇ ਸਰਕਾਰ ਦਾ ਗਠਨ ਕਰਦੇ, ਠੀਕ ਹੈ ਜੀ। ਔਰ ਦੂਸਰੀ ਗੱਲ, ਇਟ ਆਲਸੋ ਸਟੇਟਸ ਦਾ ਓਬਜੈਕਟਸ ਵਿਚ ਕਨਸਟੀਟਿਊਸ਼ਨ ਸੀਕਸ ਟੂ ਐਸਟੈਬਲਿਸ਼ ਐਂਡ ਪ੍ਰਮੋਟ, ਠੀਕ ਹੈ, ਐਸਟੈਬਲਿਸ਼ ਐਂਡ ਪ੍ਰਮੋਟ। ਇਟ ਆਲਸੋ ਸਟੇਟਸ ਦੈਟ ਓਬਜੈਕਟਿਵਸ ਵਿਚ ਕਨਸਟੀਟਿਊਸ਼ਨ ਸੀਕਸ ਟੂ ਐਸਟੈਬਲਿਸ਼ ਐਂਡ ਪ੍ਰਮੋਟ, ਕਿਹੜੇ ਕਿਹੜੇ ਉਦੇਸ਼ ਜਾਂ ਓਬਜੈਕਟਿਵਸ ਪ੍ਰੀਐਂਬਲ ਜਾਂ ਜਿਹੜੇ ਸਾਡੇ ਸੰਵਿਧਾਨ ਨਿਰਮਾਤਾ ਸੀ ਜਿਹੜੇ ਉਹਨਾਂ ਨੇ ਸੁਪਨੇ ਦੇਖੇ ਸੀਗੇ, ਉਹਨਾਂ ਸੁਪਨਿਆਂ ਨੂੰ ਕਿਸ ਤਰ੍ਹਾਂ ਅਸੀਂ ਜਿਹੜਾ ਹੈ ਸਾਕਾਰ ਕਰ ਸਕਦੇ ਹਾਂ ਜਾਂ ਉਹਨੂੰ ਪ੍ਰਮੋਟ ਕਰ ਸਕਦੇ ਹਾਂ, ਇਹਦੀ ਝਲਕ ਵੀ ਇਹ ਵੀ ਸਾਡੇ ਜਿਹੜਾ ਹੈ ਪ੍ਰਸਤਾਵਨਾ ਦਾ ਜਿਹੜਾ ਹੈ ਪ੍ਰਮੁੱਖ ਜਿਹੜਾ ਹੈਗਾ ਉਦੇਸ਼ ਹੈਗਾ। ਉਸ ਤੋਂ ਬਾਅਦ ਅਗਲਾ ਹੈਗਾ ਜੀ ਇੰਪੋਰਟੈਂਸ ਕੀ ਹੈ। ਹੁਣ ਪ੍ਰਸਤਾਵਨਾ ਦੀ ਜਿਹੜੀ ਮਹੱਤਤਾ ਹੈ ਉਹ ਕਈ ਕੇਂਦਰ ਬਿੰਦੂਆਂ 'ਚ ਝਲਕਦੀ ਹੈ। ਜਿੱਦਾਂ ਫੋਰ ਐਗਜ਼ਾਮਪਲ, ਪ੍ਰੀਐਂਬਲ ਆਫ ਦੀ ਕਨਸਟੀਟਿਊਸ਼ਨ ਰਿਫਲੈਕਟਸ ਦੀ ਬੇਸਿਕ ਸਟਰਕਚਰ ਐਂਡ ਸਪਿਰਿਟ ਆਫ ਦੀ ਕਨਸਟੀਟਿਊਸ਼ਨ। ਹੁਣ ਮੂਲਭੂਤ ਢਾਂਚਾ ਕੀ ਹੈ ਸਾਡੇ ਸੰਵਿਧਾਨ, ਭਾਰਤ ਨੂੰ ਕਿਸ ਤਰ੍ਹਾਂ ਨਾਲ ਭਾਰਤ ਦੇ ਰਾਜ ਪ੍ਰਬੰਧ ਨੂੰ ਚਲਾਇਆ ਜਾਏ, ਇਸ ਦੀ ਝਲਕ ਜਿਹੜੀ ਹੈ ਪ੍ਰੀਐਂਬਲ ਦੇ ਵਿੱਚੋਂ ਝਲਕਦੀ ਹੈ। ਸੋ ਇਹ ਇੱਕ ਮਹੱਤਵਪੂਰਨ ਜਿਹੜਾ ਹੈ ਇਸਦਾ ਉਦੇਸ਼ ਹੈ ਜਾਂ ਇਹਦਾ ਇੱਕ ਇਹ ਮਹੱਤਤਾ ਦਾ ਇੱਕ ਬਹੁਤ ਇੰਪੋਰਟੈਂਟ ਜਿਹੜਾ ਹੈ ਪੁਆਇੰਟ। ਫਿਰ ਪ੍ਰੀਐਂਬਲ ਐਕਟਸ ਐਸ ਦ ਪ੍ਰੀ ਫੇਸ ਆਫ ਦੀ ਕਨਸਟੀਟਿਊਸ਼ਨ ਆਫ ਇੰਡੀਆ, ਇਟ ਲੇਸ ਡਾਊਨ ਦੀ ਫੰਡਾਮੈਂਟਲ ਵੈਲਿਊ ਐਂਡ ਫਿਲੋਸਫੀਕਲ ਆਈਡੀਆਜ਼, ਇਟ ਰੀਪ੍ਰਜੈਂਟਸ ਦੀ ਇੰਟਾਇਰ ਕਨਸਟੀਟਿਊਸ਼ਨ ਇਨ ਰਿਟਨ ਵਰਡਸ, ਠੀਕ ਹੈ ਜੀ। ਪ੍ਰੀ ਫੇਸ, ਪ੍ਰੀ ਫੇਸ ਹੁੰਦਾ ਹੈ ਜਿੱਦਾਂ ਆਪਾਂ ਕੋਈ ਜਦੋਂ ਕਿਤਾਬ ਪੜ੍ਹਦੇ ਹਾਂ ਜਾਂ ਆਪਾਂ ਕਿਤਾਬ ਖੋਲਦੇ ਹਾਂ ਤੇ ਸਭ ਤੋਂ ਪਹਿਲਾ ਜਿਹੜਾ ਪੇਜ ਹੁੰਦਾ ਕਿਤਾਬ ਦਾ ਉਹਦੇ ਉੱਤੇ ਰਾਈਟਰਸ ਦਾ ਨਾਮ ਲਿਖਿਆ ਹੁੰਦਾ, ਜਾਂ ਕਈ ਵਾਰੀ ਕਿਤਾਬ ਦੇ ਬਾਹਰ ਜਿਹੜਾ ਹੈਗਾ ਉਹ ਰਾਈਟਰਸ ਦਾ ਜਿਹੜਾ ਨਾਮ ਲਿਖਿਆ ਹੁੰਦਾ, ਠੀਕ ਹੈ। ਔਰ ਉਸ ਤੋਂ ਬਾਅਦ ਜਿਹੜਾ ਅਗਲਾ ਪੇਜ ਹੁੰਦਾ ਹੈ ਉਹਦੇ ਉੱਤੇ ਲਿਖਿਆ ਹੁੰਦਾ ਪ੍ਰੀ ਫੇਸ ਟੂ ਦਿਸ ਬੁੱਕ, ਮਤਲਬ ਉਸ ਕਿਤਾਬ ਦੇ ਵਿੱਚ ਕੀ ਕੀ ਹੈਗਾ, ਉਸ ਕਿਤਾਬ ਦੇ ਵਿੱਚ ਜਿਹੜਾ ਰਾਈਟਰ ਹੈ ਉਹਨੇ ਕਿਹੜੇ ਕਿਹੜੇ ਕੇਂਦਰ ਬਿੰਦੂਆਂ ਨੂੰ ਛੂਹਿਆ ਹੈ ਜਾਂ ਕਿਹੜੇ ਕਿਹੜੇ ਕੇਂਦਰ ਬਿੰਦੂਆਂ ਨੂੰ ਹਾਈਲਾਈਟ ਕੀਤਾ ਹੈ। ਸੋ ਜਿਹੜੇ ਸਾਡੇ ਸੰਵਿਧਾਨ ਦੀ ਪ੍ਰਸਤਾਵਨਾ ਹੈਗੀ ਹੈ ਉਹ ਜਿਹੜੇ ਸਾਡੇ ਸੰਵਿਧਾਨ ਨਿਰਮਾਤਾ ਦੇ ਨਿਰਮਾਤਾਵਾਂ ਦੇ ਜਿਹੜੇ ਵਿਚਾਰਾਤਮਕ ਵਿਚਾਰ ਸੀਗੇ ਉਹਨਾਂ ਦੀ ਝਲਕ ਜਿਹੜੀ ਹੈ ਸਾਨੂੰ ਦੇਖਣ ਨੂੰ ਜਿਹੜੀ ਹੈ ਮਿਲਦੀ ਹੈ, ਠੀਕ ਹੈ।
ਇਹ ਪੁਆਇੰਟ ਵੀ ਇਸ ਦੀ ਮਹੱਤਤਾ ਨੂੰ ਜਿਹੜਾ ਹੈ ਦਰਸਾਉਂਦਾ ਹੈ। ਫਿਰ ਇਟ ਕੰਟੇਨਸ ਦੀ ਬੇਸਿਕ ਫੀਚਰਸ ਆਫ ਦੀ ਕੰਸਟੀਟਿਊਸ਼ਨ। ਹੁਣ ਇਹਦੇ ਵਿੱਚ ਬੇਸਿਕ ਫੀਚਰਸ ਜਿੱਦਾਂ ਪ੍ਰਭੂ ਸੱਤਾ ਸੰਪੰਨ ਹੋ ਗਿਆ, ਗਣਤੰਤਰ ਹੋ ਗਿਆ, ਲੋਕਤੰਤਰੀ ਹੋ ਗਿਆ, ਧਰਮ ਨਿਰਪੇਖ ਹੋ ਗਿਆ, ਇਹ ਜਿਹੜੀਆਂ ਵਿਸ਼ੇਸ਼ਤਾਈਆਂ ਹੈਗੀਆਂ ਸਾਡੇ ਸੰਵਿਧਾਨ ਦੀਆਂ, ਇਹ ਇਹਦਾ ਬੇਸਿਕ ਸਟਰਕਚਰ, ਫੰਡਾਮੈਂਟਲ ਰਾਈਟਸ ਹੋ ਗਏ, ਫੰਡਾਮੈਂਟਲ ਡਿਊਟੀਜ਼ ਹੋ ਗਈਆਂ, ਇਹ ਜਿਹੜਾ ਹੈ ਬੇਸਿਕ ਸਟਰਕਚਰ ਨੂੰ ਜਿਹੜਾ ਹੈ ਛਿਲਕਾਉਂਦੀ ਜਾਂ ਛਿਲਕਦੀ। ਪਰੌਂਠਾ ਸਾਰਿਆਂ ਉਹਨੇ ਕੰਮ ਖਰਾਬ ਕੀਤਾ ਹੋਇਆ, ਗਲਾ ਇਸ ਕਰਕੇ ਤਾਂ ਸੁੱਕਦਾ ਪਿਆ। ਠੀਕ ਹੈ ਜੀ। ਉਸ ਤੋਂ ਬਾਅਦ ਪ੍ਰੈਂਬਲ ਡਜ਼ ਨਾਟ ਕੰਟੇਨ ਲਾਜ ਇਨਫੋਰਸੇਬਲ ਇਨ ਕੋਰਟ, ਬਟ ਨੋ ਲਾਅ ਕੈਨ ਬੀ ਇਨੈਕਟਿਡ ਔਰ ਅਮੈਂਡਡ ਇਨ ਦੀ ਮੈਨਰ ਦੈਟ ਵਾਇਲੇਟਸ ਦੀ ਸਪਿਰਿਟ ਆਫ ਦੀ ਪ੍ਰੈਂਬਲ। ਦਸ ਪ੍ਰੈਂਬਲ ਆਫ ਦੀ ਕੋਨਸਟੀਟਿਊਸ਼ਨ ਆਫ ਇੰਡੀਆ ਇਜ ਅਨਅਮੈਂਡੇਬਲ ਐਂਡ ਅਨਅਲਟਰੇਬਲ। ਠੀਕ ਹੈ ਜੀ। ਪ੍ਰੈਂਬਲ ਡਜ਼ ਨਾਟ ਕੰਟੇਨ ਇਨਫੋਰਸੇਬਲ ਕੋਰਟ ਬਟ ਆਲਸੋ law enacted and amended। ਮਤਲਬ ਇਹਦਾ ਮਤਲਬ ਇਹ ਹੈ ਕਿ ਪ੍ਰੀਐਂਬਲ ਜਿਹੜਾ ਹੈ ਬੇਸਿਕ ਸਟਰਕਚਰ ਨੂੰ ਜਿਹੜਾ ਹੈਗਾ ਰਿਫਲੈਕਟ ਕਰਦਾ, ਬੇਸਿਕ ਸਟਰਕਚਰ ਬਾਰੇ ਜਿਹੜਾ ਹੈਗਾ ਦੱਸਦਾ, ਬੇਸਿਕ ਸਟਰਕਚਰ ਬਾਰੇ ਜਿਹੜਾ ਹੈਗਾ ਦੱਸਦਾ ਪ੍ਰੀਐਂਬਲ, ਔਰ ਇਹਨੂੰ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਮੈਂਡਮੈਂਟ ਨਹੀਂ ਹੋ ਸਕਦੀ। ਹੁਣ ਜਿਹੜਾ ਸਾਡਾ ਜਿਹੜਾ ਜਿਹੜੀ ਸਾਡੀ ਸੰਸਦ ਹੈ ਉਹਨੂੰ ਇਹ ਸ਼ਕਤੀ ਦਿੱਤੀ ਗਈ ਹੈ ਕਿ ਉਹਨੂੰ ਇਹ ਸ਼ਕਤੀ ਦਿੱਤੀ ਗਈ ਹੈ ਕਿ ਉਹ ਸੰਵਿਧਾਨ ਦੇ ਵਿੱਚ ਸੰਸਦ 368 ਦੇ ਅਧੀਨ ਅਮੈਂਡਮੈਂਟ ਕੀਤੀ ਜਾ ਸਕਦੀ ਹੈ। ਠੀਕ ਹੈ ਜੀ। ਅਮੈਂਡਮੈਂਟ ਕੀਤੀ ਜਾ ਸਕਦੀ ਹੈ, ਪਰ ਉਹ ਜਿਹੜੀ ਅਮੈਂਡਮੈਂਟ ਹੈਗੀ ਹੈ ਉਹ ਬੇਸਿਕ ਸਟਰਕਚਰ ਨੂੰ ਹਿਲਾਏ ਬਿਨਾ ਨਹੀਂ ਕਰ ਸਕਦੀ। ਠੀਕ ਹੈ ਜੀ। ਸੋ ਅੱਜ ਦਾ ਮੈਂ ਲੈਕਚਰ ਆਪਣਾ ਇੱਥੇ ਜਿਹੜਾ ਉਹਨੂੰ ਵਿਰਾਮ ਦਿੰਦਾ, ਤੇ ਕੱਲ ਨੂੰ ਆਪਾਂ ਜਿਹੜਾ ਹੈਗਾ ਆਪਣਾ ਬਹੁਤ ਸਾਰਾ ਇਹ ਟੌਪਿਕ ਜਿਹੜਾ ਹੋ ਗਿਆ, ਤੇ ਕੱਲ ਨੂੰ ਜਿਹੜਾ ਹੈਗਾ ਬਾਕੀ ਅਸੀਂ ਟੌਪਿਕ ਜਿਹੜਾ ਹੈਗਾ ਡਿਸਕਸ ਜਿਹੜਾ ਉਹ